ਵਾਲਾ ਜਦੋਂ ਹਾਂ ਨਵਾਂ ਨਵਾਂ ਖਾਲਾ ਸ਼ੁਰੂ ਕੀਤਾ ਪੋਪੀ ਪਹਿਲਵਾਨ ਆਟੇ ਵਾਲਾ ਆ ਗੋਗਾ ਪਹਿਲਵਾਨ ਆ ਸਾਰੇ ਇੱਥੇ ਪਾਣ ਕੇ ਪਹਿਲਵਾਨੀ ਕਰਦੇ ਰਹਿੰਦੇ ਇਹ ਖਾ ਜ਼ਿਆ ਪਹਿਲਵਾਨ ਦੇ ਜ਼ਿਆ ਪਹਿਲਵਾਨ ਦੇ ਅਸੀਂ ਅਖਾੜੇ ਦਾ ਆਗਾਜ਼ ਕੀਤਾ ਸਾਨੂੰ 90 ਦੇ ਵਿੱਚ ਇੱਥੇ ਜਿੱਥੇ ਸਤਾਰ ਨਵਾਜ਼ ਪਹਿਲਵਾਨ ਅਤੇ ਮੈਂ ਦੋਵਾਂ ਨੇ ਮਿਹਨਤ ਭਰਪੂਰ ਕੀਤੀ ਸਾਡਾ ਕੋਈ 100 ਦੀ ਤਾਦਾਦ ਦੇ ਵਿੱਚ ਇੱਥੇ ਬੱਚੇ ਸਨ ਮੈਂ ਜ਼ਿਆ ਪਹਿਲਵਾਨ ਦਾ ਸ਼ਗੀਰਦ ਹਾਂ ਸ਼ਹਿਰ ਅਸੀਂ ਸਾਡੇ ਜਿਹੜੇ ਨੇ ਚਾਚਾ ਜੀ ਮਨੋ ਪਹਿਲਵਾਨ ਚੋਲਿਆਂ ਵਾਲਾ ਸਾਡੇ ਖਾਨਦਾਨ ਦੇ ਵਿੱਚ ਇਹ ਚੀਜ਼ ਪਾਈ ਜਾਂਦੀ ਹੈ ਮੇਰਾ ਸ਼ੌਕ ਅਧੂਰਾ ਰਹਿ ਗਿਆ ਸ਼ਾਦੀ ਹੋਈ ਜਦੋਂ ਬੱਚਾ ਹੋਇਆ ਉਹਦੇ ਉੱਤੇ ਮੈਂ ਸ਼ੌਕ ਕੀਤਾ ਵੇ ਉਹਦੇ ਨਾਲ ਉਹਨੂੰ ਮੈਂ ਖੀਰ ਦੇ ਵਿੱਚ ਚਲਾਇਆ ਵੇ ਅੱਲਾ ਪਾਕ ਦੀ ਜ਼ਾਤ ਨੇ ਉਹਦੇ ਰਹਿਮਤ ਕਰਮ ਕੀਤਾ ਵੇ ਕਿ ਜਿਹੜਾ ਅਸੀਂ ਮਾਮਲਾ ਜਿਹੜਾ ਨਾ ਲੈ ਕੇ ਇੱਥੋਂ ਚੱਲੇ ਸਾਂ ਉਹਦੇ ਵਿੱਚ ਅਸੀਂ ਜਿਹੜਾ ਨਾ ਬੱਚਾ ਸਾਡਾ ਕਾਮਯਾਬ ਹੋਇਆ ਦੂਸਰੇ ਨੂੰ ਵੀ ਸ਼ੁਰੂ ਕਰਾਇਆ ਉਹ ਵੀ ਕਾਮਯਾਬ ਹੋਇਆ ਤੀਸਰੇ ਨੂੰ ਹੁਣ ਟ੍ਰੇਨਿੰਗ ਦੇ ਰਹੇ ਹਾਂ ਜਨਾਬ ਪਹਿਲੇ ਨੰਬਰ 'ਤੇ ਤਾਂ ਸ਼ਹਿਰ ਜਾ ਕੇ ਸ਼ੇਰਾਂ ਵਾਲੇ ਬਾਗ ਵੇਖਦੇ ਸਾਂ ਛੋਟੇ ਛੋਟੇ ਬੱਚੇ ਵੀ ਇੱਥੇ ਕਰਦੇ ਸਨ ਲੇਕਿਨ ਸਾਨੂੰ ਉਹਨਾਂ ਨੂੰ ਦੇਖ ਕੇ ਸਾਡੇ ਵੀ ਸ਼ੌਕ ਪਿਆ ਸਾਂ ਆਣ ਕੇ ਫਿਰ ਨਹਿਰ 'ਤੇ ਖਾੜਾ ਬਾਲ ਕੀਤਾ ਮੈਂ ਤਾਂ ਭਾਈ ਅਮਜਦ ਪਹਿਲਵਾਨ ਆਹ ਗਿਆ ਸਾਡੇ ਜਗਣੇ ਪੱਤੋ ਮੜ ਬਣੀਏ ਕੁਕਰਕੀ ਦੇ ਵਿੱਚ ਵੀ ਇਹ ਸ਼ੌਕ ਹੋਣਾ ਚਾਹੀਦਾ ਬੱਚੇ ਨਸ਼ੇ ਤਮਾਸ਼ੇ ਤੋਂ ਬਚਣ ਅਤੇ ਖਾੜਾ ਪਰਚਨਾਬ ਜਿਹੜਾ ਇਹਨੂੰ ਆਬਾਦ ਕਰਨ ਸਾਡੇ ਕੋਲ ਜਨਾਬ ਅਸਦ ਪਹਿਲਵਾਨ ਇੱਥੇ ਬਚਪਨ ਤੋਂ ਆਇਆ ਛੋਟਾ ਜਿਹਾ ਸੀ ਇਨਸ਼ਾਅੱਲਾ ਤਾਲਾ ਅੱਛਾ ਪਹਿਲਵਾਨ ਹੋਇਆ ਤਲਖਾ ਪਹਿਲਵਾਨ ਅੱਛਾ ਹੋਇਆ ਕਾਸ਼ੀ ਪਹਿਲਵਾਨ ਅੱਛਾ ਹੋਇਆ ਸਾਧ ਪਹਿਲਵਾਨ ਅੱਛਾ ਹੋਇਆ ਇਰਫਾਨ ਪਹਿਲਵਾਨ ਅੱਛਾ ਹੋਇਆ ਯਾਰਾ ਫਤਮਣ ਵਾਲਾ ਅੱਛਾ ਨਾਲ ਨਾਲ ਦੱਸ ਦਿਓ ਤੁਸੀਂ ਇਹ ਸਾਡੇ ਕੋਲ ਚੱਲਾ ਪਹਿਲਵਾਨ ਵੀ ਜੜਾ ਆਉਂਦਾ ਰਿਹਾ ਇਨਸ਼ਾਅੱਲਾ ਤਾਲਾ ਜਦੋਂ ਹਾਂ ਨਵਾਂ ਨਵਾਂ ਖਾਲਾ ਸ਼ੁਰੂ ਕੀਤਾ ਪੋਪੀ ਪਹਿਲਵਾਨ ਆਟੇ ਵਾਲਾ ਆ ਗੋਗਾ ਪਹਿਲਵਾਨ ਆ ਸਾਰੇ ਇੱਥੇ ਪਾਣ ਕੇ ਪਹਿਲਵਾਨੀ ਕਰਦੇ ਰਹਿੰਦੇ ਇਹ ਖਾ ਜ਼ਿਆ ਪਹਿਲਵਾਨ ਦੇ ਜ਼ਿਆ ਪਹਿਲਵਾਨ ਦੇ ਇਹ ਸ਼ਗੀਰਦ ਆ ਇਹ ਸ਼ਗੀਰਦ ਸਾਰੇ ਮਾਸ਼ਾਅੱਲਾ ਇਹ ਜਿਹੜਾ ਨਾ ਇਹ ਖਾ ਜ਼ਿਆ ਪਹਿਲਵਾਨ ਦੀ ਖੋਲੀ ਹੈ ਹਾਂਜੀ ਇਹ ਜ਼ਿਆ ਪਹਿਲਵਾਨ ਦੀ ਸ਼ਾਨ ਹੈ ਇਹਦੇ ਪ੍ਰਸੀ ਜਿਹੜਾ ਫੈਜ਼ੀ ਪਹਿਲਵਾਨ ਜਿਹੜਾ ਨਾ ਉਹ ਕਰਦਾ ਪਿਆ ਮੈਂ ਖੁਦ ਸ਼ਗੀਰਦਾਂ ਅਕਬਰ ਪਹਿਲਵਾਨ ਦਾ ਉਹ ਆਰਮੀ ਦਾ ਪਹਿਲਵਾਨ ਬੜਾ ਅੱਛਾ ਪਹਿਲਵਾਨ ਇੰਟਰਨੈਸ਼ਨਲ ਹੋਇਆ ਉਹਨੇ ਵੀ ਬਾਹਰ ਦੇ ਸਾਰੇ ਟੂਰ ਕੀਤੇ ਨੇ ਮੈਂ ਉਹਦਾ ਸ਼ਗੀਰਦਾਂ ਉਹਦੇ ਵੱਲੋਂ ਵੇਖ ਕੇ ਮੈਂ ਬੱਚਿਆਂ ਨੂੰ ਸ਼ੌਕ ਪਾਇਆ ਮੇਰੇ ਕੋਲੋਂ ਸਿੱਖ ਕੇ ਬੱਚੇ ਕੋਈ ਵਾਪਡਾ ਹੀ ਭਰਤੀ ਹੋਏ ਨੇ ਕੋਈ ਪੁਲਿਸ 'ਚ ਗਿਆ ਨੇ ਕੋਈ ਰੇਲਵੇ 'ਚ ਗਿਆ ਨੇ ਕੋਈ ਇਸ ਆਰਮੀ 'ਚ ਗਿਆ ਨੇ ਮਾਸ਼ਾਅੱਲਾ ਉਹ ਬੱਚੇ ਆਈ ਕਾਮਯਾਬ ਕਿ ਮੇਰੇ ਜਿਹੜਾ ਵੱਡਾ ਭਾਈ ਹੈ ਸ਼ਹਿਦ ਪਹਿਲਵਾਨ ਸ਼ਹਿਦ ਪਹਿਲਵਾਨ ਫਰੂਟ ਵਾਲਾ ਮੇਰਾ ਬੜਾ ਭਾਈ ਹੈ ਅਤੇ ਉਹ ਨਾ ਕਰਦਾ ਸੀ ਅਸੀਂ ਛੋਟੇ ਛੋਟੇ ਹੁੰਦੇ ਹਾਂ ਉਹਨਾਂ ਨੂੰ ਵੇਖੀਦਾ ਜੀ ਸਾਡੇ ਚਾਚਾ ਜੀ ਮਨੋ ਪਹਿਲਵਾਨ ਚੋਲਿਆਂ ਵਾਲਾ ਜਿਨ੍ਹਾਂ ਦਾ ਸ਼ਗੀਰ ਦਾ ਆਟੇ ਸ਼ਹਿਦ ਪਹਿਲਵਾਨ ਆਟੇ ਵਾਲਾ ਮਰਹੂਮ ਅੱਲਾ ਉਹਨਾਂ ਨੂੰ ਜੰਨਤ ਦੀ ਜਗ੍ਹਾ ਦੇਵੇ ਅਤੇ ਉਸ ਤੋਂ ਬਾਅਦ ਜਦੋਂ ਮੇਰੀ ਸ਼ਾਦੀ ਹੋਈ ਹੈ ਉਸ ਤੋਂ ਬਾਅਦ ਮੇਰਾ ਬੱਚਾ ਹੋਇਆ ਅਸਦ ਪਹਿਲਵਾਨ ਉਹ ਜਦੋਂ ਹੋਇਆ ਤਾਂ ਉਹਨੂੰ ਮੈਂ ਟ੍ਰੇਨਿੰਗ ਦਿੱਤੀ ਹੈ ਜ਼ਿਆ ਪਹਿਲਵਾਨ ਦਾ ਮੈਂ ਸ਼ਗੀਰਦ ਹਾਂ ਉੱਥੇ ਹੀ ਅਸੀਂ ਸ਼ੌਕ ਆਪਣਾ ਕਰਦੇ ਰਹੇ ਹਾਂ ਬੱਚੇ ਨੂੰ ਨਾਲ ਤਲੀਮ ਹਾਸਲ ਕਰਾਉਂਦੇ ਰਹੇ ਹਾਂ ਉਹਦਾ ਤਲੀਮ ਜਿਹੜੀ ਹੈ ਨਾਲੇ ਮਾਸ਼ਾਅੱਲਾ 16 ਜਮਾਤਾਂ ਉਹਨਾਂ ਨੇ ਕੀਤੀਆਂ ਨਾਲੇ ਉਹਨੇ ਅੱਲਾ ਪਾਕ ਦੀ ਜ਼ਾਤ ਦੇ ਉਹਨਾਂ ਨੂੰ ਇੰਟਰਨੈਸ਼ਨਲ ਪਹਿਲਵਾਨ ਬਣਾਇਆ ਜਿਹਦੇ 'ਚ ਦੂਸਰਾ ਬੇਟਾ ਜਿਹੜਾ ਵੇ ਉਹ ਤਲੀਮ ਹਾਸਲ ਕੀਤੀ ਹੈ ਤਲਹਾ ਪਹਿਲਵਾਨ ਉਹਨੂੰ ਵੀ ਅਸੀਂ ਇਸ ਚੀਜ਼ ਦੀ ਤਰਬੀਅਤ ਦਿੱਤੀ ਹੈ ਉਹਦੇ ਨਾਲ ਉਹ ਇਸ ਟਾਈਮ ਆਪਣਾ ਆਰਮੀ ਦੇ ਵਿੱਚ ਹੈ ਉਹ ਤਾਂ ਮਾਸ਼ਾਅੱਲਾ ਉਹਨੇ ਕਾਫੀ ਮੈਡਲ ਜਿਹੜੇ ਨੇ ਜਿੱਤੇ ਨੇ ਪੰਜਾਬ ਪਾਕਿਸਤਾਨ ਚੈਂਪੀਅਨ ਹੋਇਆ ਜੂਨੀਅਰ 2-3 ਦਫਾ ਆਪਣਾ ਚੈਂਪੀਅਨ ਹੋਇਆ ਉਹਨੂੰ ਇਹ ਆਰਮੀ 'ਚ ਕਰਾਇਆ ਆਰਮੀ ਵਾਲਿਆਂ ਨੇ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ ਬਹੁਤ ਅੱਛਾ ਤਾਵਨ ਕੀਤਾ ਵੇ ਜਿਹਦੀ ਵਜ੍ਹਾ ਤੋਂ ਮੈਂ ਸੋਚਿਆ ਮੇਰਾ ਤੀਸਰਾ ਬੇਟਾ ਜਿਹਨੂੰ ਅਸੀਂ ਕਰਾ ਰਹੇ ਹਾਂ ਅਤੇ ਇਨਸ਼ਾਅੱਲਾ ਤਾਲਾ ਉਹਨੂੰ ਵੀ ਆਰਮੀ ਦੇ ਵਿੱਚ ਅਸੀਂ ਜਿਹੜਾ ਨਾ ਕਰਾਵਾ ਦੇ ਇਨਸ਼ਾਅੱਲਾ। ਅਸੀਂ ਇਹ ਕਹਿੰਦੇ ਕਿ ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜੀ ਰੂੜੀ ਹੈ ਗੌਰਮੈਂਟ ਖਤਮ ਕਰੇ ਠੀਕ ਹੈ ਉਸ ਤੋਂ ਬਾਅਦ ਇਹਨਾਂ ਬੱਚਿਆਂ ਵੱਲ ਤਵੱਜੋ ਕਰੇ ਸਾਨੂੰ ਕੁਛ ਨਾ ਦੇ ਇਹਨਾਂ ਬੱਚਿਆਂ ਨਾਲ ਹੌਸਲਾ ਅਫਜ਼ਾਈ ਕੋਈ ਕਰੇ ਇਹਨਾਂ ਬੱਚਿਆਂ ਦਾ ਕੋਈ ਸ਼ੌਕ ਵਧੇ ਸਾਡੇ ਲੋਕ ਟੀਕੇ ਲਾਉਂਦੇ ਨੇ ਨਸ਼ੇ ਤਮਾਸ਼ੇ ਆਈਸ ਪੀਂਦੇ ਨੇ ਉਹਨਾਂ ਲੋਕਾਂ ਨੂੰ ਇਹ ਸਮਝਾਇਆ ਜਾਏ ਕਿ ਤੁਸੀਂ ਇਹਦੇ ਤੋਂ ਬਚੋ ਅਤੇ ਆਸ ਪਾਸੇ ਆਓ ਆਪਣੀ ਜ਼ਿੰਦਗੀ ਨੂੰ ਸੰਭਾਲੋ ਸਾਡੇ ਪੂਰੇ ਕੰਮ ਤੋਂ ਬਚੋ ਸਾਡੇ ਇਸ ਕਾਫੀ ਸਾਡੇ ਇਸ ਇਲਾਕੇ ਦੇ ਵਿੱਚ ਬਹੁਤ ਨਸ਼ਾ ਤਮਾਸ਼ਾ ਹੈ ਅਤੇ ਉਹ ਲੋਕ ਬੱਚੇ ਲੋਕਾਂ ਦੇ ਬੜੇ ਪਰੇਸ਼ਾਨ ਨੇ ਲਿਹਾਜ਼ਾ ਕਿ ਉਹਨਾਂ ਨੂੰ ਨਾ ਇਸ ਪਾਸਿਓਂ
पासा उन्होंने फेरिया जाना चाहिए, कोई उन्होंने अकल होनी चाहिए कि यार अभी यह काम छड़ दई अच्छे पासे लगीए अपना बच्चों मजीद होर जरा सहूलत दे सके।